ਕੁੜੀਆਂ ਤੇ ਮੁੰਡਿਆਂ ਦੇ ਛਿੱਕ ਮਾਰਨ ਦੇ ਸਟਾਈਲ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਆ। ਕੁੜੀਆਂ ਬੜੇ ਪਿਆਰ ਨਾਲ ਛਿੱਕ ਮਾਰਨਗੀਆਂ, ਕਈ ਵਾਰ ਤਾਂ ਨਾਲ ਦੇ ਬੰਦੇ ਨੂੰ ਵੀ ਨਹੀਂ ਪਤਾ ਲੱਗਦਾ ਵੀ ਇਹ ਛਿੱਕ ਮਾਰਦੀਆਂ ਨੇ ਕਿ ਉਹਨਾਂ ਨੂੰ ਬੁਲਾ ਰਹੀਆਂ ਨੇ। ਤੇ ਜਦੋਂ ਮੁੰਡੇ ਛਿੱਕ ਮਾਰਨਗੇ ਆ ਤੁਸੀਂ ਆਪ ਹੀ ਦੇਖ ਲਓ। ਅੱਛਾ